हाँ जी मेरे वीरो, तो सानू पता है बई है ना, अपने कबूतर बीमार सीगा। तो चलो मैं कह दी ना एक अलग वीडियो ही शूट कर दिंदे आ। वैसे तो बई ज़्यादा ही खराब हो गई यार कंडीशन, लत्त ही खड़ गई यार इहदी, समझ बाहरों ही पई वाह की गल आ है ना। तो कबूतरी बहुत ज़्यादा जरूरी है बई, हम कि दसा भी कितना जरूरी है। तो करते हैं बाबे होने का ट्रीटमेंट भी दसते हैं यार। एक मिनट, ओहो यार, लत्त नू की सीन बन गया जी नू यार। मैं तो लगता बिच बुच नड़ी रही हो बाद दुखन लग गई होनी, मैं तो जो कड़ी होनी है ना, ऐ भी हो सकता है। चलो भाई ठीक है, तो ना दवाई दवुई लेना मेडिसिन तो है ना देने, भी खोया कि फिर उस हिसाब से इलाज करांगे। तो आप यार बाबे कंडीशन ना काफ़ी डाउन हो गई कबूतर की अपने की, काफ़ी ज्यादा है ना भी। बस ना की दसा सुनू हूँ मैं। चलो बई मैं मेडिसिन लेके नहीं आती, अजे मैं नीरन को लैन गया ना, अच्छा सवेरे ही वीडियो स्टार्ट की है। तो बस जाने हूँ मेडिकल से, पहले जाने सर आप दूजा है ना इलैक्ट्रिक पाउडर वगैरह स्कूल सारा कुछ लैके आना, बुखार वाली मेडिसिन टोटली लैके आने, पूरा जोर लावे भाई मुकदी गल है कबूतर बचाने पर यार। पर भैन चो बहुत माड़ा काम होगा जो कबूतर को कुछ हो गया तो ना, नजायज चंगे कबूतर है भाई यार है ना, नजायज एक तो चंगे को नजायज चंगे है यार। चल कर दे भाई यार हल यार। दमनी चाबी का दवाई लैनी कि दवाई है, घर दसेंगे जाके चल घरे दस दिन जाके। कोई ना ये संघ मानता थोड़ी जी मुंडा ना बह जा। चल चल मुंडे चलिए फिर दवाई ले आंदी है ना बुखार की, बुखार की सू दवाई दस दें कि है। दमनी बाई खोली ओडोमोस मच्छर वाली ओडोमोस पी है, ओ आर एस पाउडर, ओ आर एस पाउडर से इलेक्ट्रल पाउडर आ चक के दिखा दे। ठीक है बाबे इलेक्ट्रल पाउडर ओ आर एस पाउडर बाबे ठीक है। पानी पुनी तो कमी हो जाती है कबूतर अंदर, तो आ दूजा आ गया अपना एक होर हों पाउडर जहाँ हर एंटीबायोटिक हाँ बस एंटी एंटीबायोटिक हाँ हाँ एंटीबायोटिक दवाइया वरतना पैदा वह देखी बेचारा देखना जमी लेट गया। तो आ है ना तो यह भी पानी की कमी पूरी करते अंदर तो करते यार। एक मिनट खड़ जाए इन्हें चो कि दूजी सी पलॉक्स टी जेड ठीक है, वह लड़ी आते भैन दी लक्कड़ लैने कोई ना कर देना हल भी। सी पलॉक्स टी टी जेड पैरासीटामोल तो एक गोली होर सी पता नहीं कि है ना, वो ना नहीं इतने देख रहा है। तीन गोलियां बई दो पाउडर है, तो दमनी ए कर इनू कर साफ पहला चंकी तरह अपना दूजिया गोलियां घुलियां वाग है, ये तो मन देना गल तू तो फिर ये चो करा फिर ये चाह गोलियां कुट लैनिया तिने बाबे तो कुट ला। तो बाकी गोलियां की बई मैं इतने फोटो एड कर दूंगा स्क्रीन पर, तो पॉज करके स्क्रीन शॉट लै लियो या ना पढ़ के लिख लियो है ना। आ पैरासीटामोल होंगी शायद अपनी 500 mg आह मैं तो कहना यार तू कुट ला तो ये आप बाद तू मिक्स कर ली कुट के गोलियां मनी दी होंगी है हाँ। तो नहीं तो असल में दूजू फिर जब बोतल च पालिया हाई तो गोलियां कुट के आपू खोल के दे बोतल के पा देंगे आप है ना। चलो भाई आ गोलियां की है ना, तो फोटो आज स्क्रीन पर देख लियो स्क्रीन शॉट लै लियो, तो बस अं कुट के इन्हों चंकी तरह मिक्स कर लेना। तो एक मैं कोई साफ जी बोतल लिया पाल के छोटी जी वो भी दिखा सुनो भाई। दवनी ने कुटती दवाई लाता रगड़ा जाव ठीक है। चल मुंडिया फिर घर इन्हों क अपना हों जिम जल जीरे वाली बोतल ठीक है करके साफ चंगी तरह फोका पानी पा लियो ए जानी कि होंगी है जी 150 या 160 ml की होंगी, 150 ml होंगे 150 ml पानी च पहली गल तो हाँ बाबा करे भी लोड़ ना पवे। जे कदे पै भी गई कबूतर बीमार हो गया, कबूतर बीमार होगा दाने खाणू हट जू कला पानी पीऊ पल्ले रोक जू या लत्तां रोक जू
ਠੀਕ ਹੈ ਚੰਗਾ ਭਲਾ ਕਬੂਤਰ ਫਿਰਦਾ ਫਿਰਦਾ ਜਿਹੜਾ ਹੋ ਜਾਂਦਾ ਉਹਨੂੰ ਬੁਖਾਰ ਚੜ ਜਾਂਦਾ ਹੁੰਦਾ ਕਈ ਵਾਰੀ ਸਾਨੂੰ ਤਾਂ ਪਤਾ ਤਾਂ ਸੀ ਚਲੋ ਬਾਈ ਗੋਰੇ ਨਾਲ ਗੱਲਬਾਤ ਕੀਤੀ ਥੋੜ੍ਹਾ ਜਿਹਾ ਤਾਂ ਪੱਕਾ ਹੀ ਹੋ ਗਿਆ ਵੀ ਹਾਂ ਬੁਖਾਰ ਹੀ ਆ ਬਾਕੀ ਪਹਿਲਾਂ ਵੀ ਹੋਇਆ ਸੀ ਕਰੀ ਪੱਲੇ ਖੜ ਗਏ ਸੀ ਕਬੂਤਰ ਦੇ ਆਈ ਬੁਖਾਰ 'ਚ ਬਸ ਸਹੀ ਇੰਨੀ ਦਾ ਕੀ ਕਰ ਦੂਗੀ ਅਤੇ ਆਹ ਫਿਰ ਆਪਾਂ ਆਹ ਇੰਨਾ ਪਾਣੀ ਇਹਨੂੰ ਘਟਾ ਲਗੇ ਆਪੇ ਫੜਕੇ ਤਾਂ ਕੌਣ ਪਵਾਉਂਦਾ ਸਹੀ ਗੱਲ ਹੈ ਦਵਾਈ ਦੁਈ ਚੱਲ ਚਲੋ ਬਾਈ ਇੱਕ ਮਿੰਟ ਵਿੱਚ ਫੋਨ ਆਈ ਜਾਂਦਾ ਲਾਉਣਿਆ ਕੱਟ ਕੇ ਬਾਕੀ ਦਵਾਈ ਪਾ ਹੀ ਦੇਊਗਾ ਮੁੰਡਾ ਹੜ ਜਾ ਪਾ ਹੀ ਦੇ ਜਾਂਦੇ ਉਹਨੂੰ ਪੈ ਗਈ ਮੁੰਡਾ ਪੈ ਗਈ ਇੱਕ ਇੱਕ ਪਾਊਚ ਪਾ ਲਾ ਓ ਆਰ ਐਸ ਤੇ ਇਲੈਕਟਰਲ ਤੇ ਸਾਰੇ ਉਹੀ ਹੁੰਦੇ ਕਿਹੜੇ ਹੁੰਦੇ ਐਂਟੀਬਾਇਟਿਕ ਇਹ ਥੋੜੀ ਪਾਣੀ ਦੀ ਕਮੀ ਕਮੀ ਪੂਰੀ ਕਰਨ ਲਈ ਕਈ ਵਾਰੀ ਜਦੋਂ ਜਵਾਕ ਨੂੰ ਟੱਟੀਆਂ ਟੁੱਟੀਆਂ ਲੱਗ ਜਾਂਦੀਆਂ ਪਾਣੀ ਫਿਰ ਆਪਾਂ ਕੱਢ ਲਾਂਗੇ ਕੋਈ ਚੱਕਰ ਨਹੀਂ ਥੋੜ੍ਹਾ ਜਿਹਾ ਕੱਢ ਲਾਂਗੇ ਕੁਸੇ ਦਾ ਕੱਢ ਲਾਂਗੇ ਆਉਂਦਾ ਪਾਣੀ ਤਾਂ ਹੈ ਨਾ ਇਹ ਜਦੋਂ ਜਵਾਕ ਨੂੰ ਟੱਟੀਆਂ ਟੁੱਟੀਆਂ ਲੱਗੀਆਂ ਹੁੰਦੀਆਂ ਪਾਣੀ ਦੀ ਕਮੀ ਹੋ ਜਾਂਦੀ ਹੈ ਸਰੀਰ ਅੰਦਰੋਂ ਓ ਆਰ ਐਸ ਦੇ ਪਾਊਡਰ ਉਦੋਂ ਓ ਆਰ ਐਸ ਘੋਲ ਉਦੋਂ ਚਾਹੀਦੇ ਹੁੰਦੇ ਆ ਇਹ ਖਰਦੋ ਜੀ ਇਹਦੇ ਵਿੱਚ ਬਸ ਬਹੁਤ ਹੈ ਕੋਈ ਚੱਕਰ ਨਹੀਂ ਬਹੁਤ ਆ ਬਸ ਨਿਕਲ ਗਿਆ ਸਰ ਆ ਲੈ ਊਂ ਤਾਂ ਆਖਿਆ ਨੇ ਕੈਂਚੀ ਨਾਲ ਪਾੜੋ ਬਾ ਕੈਂਚੀ ਵਰਗਾ ਹੱਥੀ ਹੈ ਪਾੜ ਗਿਆ ਠੀਕ ਹੈ ਇਹ ਮਿੱਠਾ ਸੋਡਾ ਹੈ ਠੀਕ ਹੈ ਵਾਹ ਬਈ ਵਾਹ ਹੁਣ ਇਹਨੂੰ ਕਿਵੇਂ ਘੋਲਾਂਗੇ ਇਹਨੂੰ ਆਪਾਂ ਤਿੰਨ ਦਿਨਾਂ ਦਾ ਹੁੰਦਾ ਸਿਰਫ ਸੁਬਹਾ 5 ml ਸ਼ਾਮ ਨੂੰ 5 ml ਸੁਬਹਾ 5 ml ਸ਼ਾਮ ਨੂੰ ਪੰਜ ਤੋਂ ਯਾਰ ਵੱਧ ਤੋਂ ਵੱਧ 10 ml ਦੇ ਸਕਦਾ 10 ਤੋਂ ਘੱਟ ਨਹੀਂ ਉਹ 10 ਤੋਂ ਵੱਧ ਨਹੀਂ ਹਨਾ ਅਸਲ ਮੈਂ 5 ਤੇ 5 ਤੇ ਨਹੀਂ 7 ਕ ਬਸ ਬਸ 5-7 ml ਬਹੁਤ ਹੈ ਲਾਸਟ 10 ml ਜੇ ਵੱਧ ਵੁੱਧ ਦਿੱਤੀ ਗਈ ਤਾਂ ਖਾਧੀ ਪੀਤੀ ਦੇ ਹੀ ਦਿੰਦੇ ਯਾਰ ਹੁਣ ਤਾਂ ਕਬੂਤਰੀ ਮਰਨ ਕਿਨਾਰੇ ਪਿਆ ਆਪਣਾ ਭੈਣ ਦਾ ਯਾਰ ਬਾਅਦ ਤਾਂ ਕੀ ਕਰ ਤੇ ਹਾਂ ਸੱਚ ਆਹ ਇੱਕ ਇੱਕ ਐਕਸਟਰਾ ਕਿਉਂ ਲਿਆਉਂਦੇ ਆ ਬਈ ਠੀਕ ਆ ਆਹ ਦਵਾਈ ਤਾਂ ਅਸੀਂ ਦੇਣੀ ਆ ਹੱਥੀ ਤੇ ਜਦੋਂ ਕਬੂਤਰ ਨੂੰ ਪਾਣੀ ਪਿਆਉਣਾ ਨਾ ਪਾਣੀ 'ਚ ਵੀ ਆਹ ਪਾਊਡਰ ਪਾਉਣਾ ਹੈ ਥੋੜ੍ਹਾ ਜਿਹਾ ਮਾੜਾ ਜਿਹਾ ਪਾਣੀ 'ਚ ਪਾਊਡਰ ਪਾ ਕੇ ਫਿਰ ਪਾਣੀ ਦੇਣਾ ਕਬੂਤਰ ਨੂੰ ਸਿੰਪਲ ਨੋਰਮਲ ਪਾਣੀ ਨਹੀਂ ਦੇਣਾ ਤੇ ਕਬੂਤਰ ਦੀ ਖੁਰਾਕ ਮੰਨ ਕੇ ਚਲੋ ਆ ਜਿਵੇਂ ਛੋਲੇ ਪਏ ਆ ਛੋਲੇ ਲੈ ਲਓ ਜਦੋਂ ਪਤਾ ਕਬੂਤਰ ਹੋ ਗਿਆ ਬਿਮਾਰ ਠੀਕ ਹੈ ਥੋੜ੍ਹੇ ਜਿਹੇ ਉਸ ਹਿਸਾਬ 'ਤੇ ਛੋਲੇ ਅਤੇ ਕਬੂਤਰ ਵਾਸਤੇ ਭਿਉਂ ਕੇ ਰੱਖ ਦਿੰਦੇ ਆ ਪਾਣੀ 'ਚ ਜਦੋਂ ਭਿੱਜ ਕੇ ਇਹਨੂੰ 2 ਫਾੜਾਂ ਕਰਕੇ ਅਤੇ ਬਸ ਥੋੜ੍ਹੇ ਜਿਹੇ 10-15 ਦਾਣੇ ਦੇਣੇ ਆ ਜਮਾਂ ਹਲਕੀ ਖੁਰਾਕ ਦਿੰਦੀ ਹੈ ਜਿਹੜੀ ਕਬੂਤਰ ਦੇ ਅੰਦਰ ਹਜ਼ਮ ਹੋ ਜਾਵੇ ਅਤੇ ਪਹਿਲਾਂ ਇਹਦੇ ਅੰਦਰ ਪਾਣੀ ਚੱਲਦਾ ਕਰਨਾ ਆਪਾਂ ਬਾਕੀ ਮੈਨੂੰ ਲੱਗਦਾ ਬਾਬਾ ਕਿਰਪਾ ਕਰੇ ਪਾਣੀ ਚੱਲਦਾ ਦਿੰਦੇ ਨਹੀਂ ਮੈਨੂੰ ਜਿਹੜੇ ਹਿਸਾਬ 'ਤੇ ਪਿਆ ਵਿਚਾਰਾ ਉਹ ਹੈ ਨਾ ਤੇ ਚੱਲ ਦਮਣੀ ਦੇਈਏ ਹਨਾ ਕਰੀਏ ਫਿਰ ਵਿਚਾਰੇ ਨੂੰ ਯਾਰ ਭੰਨ ਗੜ ਲੋਕੀ ਨੂੰ ਸਵਾਰ ਕੇ ਸ਼ੇਕ ਕਰ ਲੈਣਾ ਪਹਿਲਾਂ ਹਨਾ ਜਿਹੜਾ ਕੋਈ ਦਵਾਈ ਬੂਟੀ ਆ ਬਾਕੀ ਯਾਰ ਇੱਕ ਵਾਰੀ ਮੈਂ ਗੋੜਾ ਕੁੱਟ ਰਹੀ ਦਮਣੀ ਕਿ ਮੇਰੇ ਤਾਂ ਵਿੱਚ ਉਹ ਵੀ ਦਾਣੇ ਜੇ ਫਿਰਦੇ ਤੇ ਤੂੰ ਤਾਂ ਪਾਣੀ ਦੇ ਵਿੱਚ ਹੀ ਰਲਾ ਦੇਣਾ ਉਹ ਪਹਿਲਾਂ ਪਾਊਡਰ ਵਾਲਾ ਬਣਾਦਾ ਨਾ ਮੈਂ ਪਾਊਡਰ ਹੀ ਬਣਾਦਾ ਯਾਰ ਜਮਾ ਮਿਕਸ ਕਰਤਾ ਪੂਰਾ ਇਹਨੂੰ ਬਈ ਸ਼ੇਕ ਕਰਕੇ ਤੇ ਇਹ 4 ਦਿਨ ਚੱਲੂਗਾ ਇਹ 4 ਦਿਨਾਂ ਬਾਅਦ ਡੋਲਣਾ ਪਊਗਾ ਆਪਾਂ ਨੂੰ ਇਹ ਉਦੋਂ ਬਾਅਦ ਕੰਮ ਲਾਈ ਰਹਿਣਾ ਬਸ ਹੁਣ ਕਿੰਨਾ ਦੇਣਾ ਇਹਨੂੰ 5 ਕਿ 10 ਬਈ 7 ਦੇ ਦਸ ਦੇ ਦੇਣ ਮੈਡੀਕਲ ਤੇ ਤੁਸੀਂ ਗੋਲੀਆਂ ਲੈਣ ਜਾਂਦੇ ਆ ਸਾਨੂੰ ਮੈਡੀਕਲ ਦਵਾਂਗਾ ਕਿੱਥੋਂ ਲਿਖਾ ਕੇ ਲਿਆਉਣਾ ਤੁਸੀਂ ਡਾਕਟਰ ਆ ਵੀ ਲਓ ਬਈ ਇਹ ਹੋਊਗਾ 6-7 ml ਵੱਧ ਤੋਂ ਵੱਧ ਸਹੀ ਹੈ ਡਾਕਟਰ ਜਿਹੜੇ ਵੱਡੇ ਸੀਨੀਅਰ ਡਾਕਟਰ ਹੁੰਦੇ ਆ ਉਹ ਥੱਲੇ ਹੀ ਬਹਿੰਦੇ ਹੁੰਦੇ ਬਈ ਜਿਹੜੇ ਦੂਜੇ ਡਾਕਟਰ ਹੁੰਦੇ ਕੁਰਸੀਆਂ ਤੇ ਕਰ ਦਿੰਦੇ ਟ੍ਰੀਟਮੈਂਟ ਨਾ ਮੈਂ ਡਾਕਟਰ ਵੱਡਾ ਤਾਂ ਮੰਜੇ ਤੇ ਬੈਠਾ ਪਰ ਮੈਂ ਜਮਾ ਹੀ ਦੇਖੀ ਯਾਰ ਲੈ ਸ਼ੇਰਾ ਐਂ ਕਿਉਂ ਕਰਦਾ ਪੁੱਤ ਮੇਰਿਆ ਤੂੰ ਆਖਣਾ ਬਾਈ ਹੁਣੇ
ਖੜਾ ਗਿਆ ਹੋ ਗਿਆ ਦਵਾਈ ਤਾਂ ਹੀ ਦਿੱਤੀ ਨਹੀਂ ਕੁਛ ਪਾਣੀ ਪੂਣੀ ਪੀਤਾ ਹੈ ਨਹੀਂ ਕਿਵੇਂ ਕੁਛ ਦੇਣੇ ਮੂੰਹ ਟੱਡੀ ਪਿਆ ਨਾ ਕਿਵੇਂ ਪਾਵਰ ਜਦ ਦਿੱਤੀ ਸਿੱਧਾ ਹੈ ਮੈਨੂੰ ਮੂੰਹ ਰੱਖੀ ਪੇ ਤੜਕੇ ਖਿੱਚੀ ਨੀ ਦਵਾਈ ਦਾ ਇਹ ਖਿੱਚ ਲਓ ਦਵਾਈ ਦਵਾਈ ਖਿੱਚਣੀ ਨਹੀਂ ਪਰ ਇਹਦੇ 'ਚ ਪਾਊਡਰ ਪਾਇਆ ਹੋਇਆ ਰੈਸ ਮੂੰਹ ਦੀ ਵਜ੍ਹਾ ਵਿੱਚ ਲੜੇ ਕਰਕੇ ਚਲੋ ਆ ਗਏ ਹੁਣ ਕੀ ਹੋ ਗਿਆ ਏ ਹੈ ਓਏ ਬਾਈ ਬਣੇ ਨਾ ਜਾ ਅੱਜ ਤਾਂ ਤੈਨੂੰ ਖੜ ਜਾ ਭਰਾ ਲੋਡ ਕਰ ਲਾਂਗੇ ਤੈਨੂੰ ਸੌਂ ਲੱਗੀ ਕਿਉਂ ਜਮਾਂ ਹੀ ਹੈ ਕਿ ਇੱਕ ਦਮ ਹੂੰ ਤੇਰੀ ਬਹਾਨਾ ਹੀ ਭਾਲ ਦਿੰਦੇ ਬਸ ਯਾ ਹੁਣ ਕਿਉਂ ਇਹ ਮੇਰੇ ਨਾਲ ਹੋਈ ਆ ਪਹਿਲਾਂ ਕਿ ਦੱਸਣਾ ਭੁੱਲ ਗਿਆ ਬਿਮਾਰ ਪੈ ਰਹਿੰਦਾ ਆਪਣਾ ਜਦੋਂ ਮੈਂ ਦਵਾਈ ਦੇਣ ਲੱਗਦਾ ਸੈਕਿੰਡ ਜੇ ਕਿਵੇਂ ਲੱਗ ਗਿਆ ਬਈ ਨਹੀਂ ਬਚ ਪਾਇਆ ਗੁਤਰੀ ਯਾਰ ਮਰ ਗਿਆ ਪਤਾ ਨਹੀਂ ਭੈਣ ਦੀ ਲੰਨ ਕਿਸਮਤ ਚ ਕੀ ਲਿਖਿਆ ਚੰਗੇ ਭਲੇ ਭੈਣ ਚੋ ਘੋੜਿਆਂ ਅਰਗੇ ਕਬੂਤਰ ਮਰੀ ਜਾਂਦੇ ਆ ਬਈ ਉਹ ਚੰਗੇ ਭਲੇ ਬਈ ਜੋੜੀ ਲਾਈ ਸੀ ਮੇਨ ਖੁੱਡੇ ਸੀ ਕਬੂਤਰ ਆਂਡੇ ਧਰਾਏ ਸੀ ਕਬੂਤਰੀ ਤੋਂ ਠੀਕ ਹੈ ਮੈਂ ਦੱਸਦਾ ਪਰਸੋਂ ਬਿਮਾਰ ਹੋਇਆ ਪਰਸੋਂ ਆਥਣੇ ਮੈਂ ਇੱਥੇ ਚੱਕ ਲੈਂਦਾ ਇਹਨੂੰ ਕੱਲ੍ਹ ਦਾ ਦਿਨ ਸਾਨੂੰ ਬਿਮਾਰੀ ਸਮਝਣ 'ਤੇ ਲੱਗ ਗਿਆ ਵੀ ਕੀ ਬਿਮਾਰੀ ਹੈ ਅੱਜ ਸਵੇਰੇ ਬਿਮਾਰੀ ਦਾ ਪਤਾ ਕੀਤਾ ਬੁਖਾਰ ਹੈ ਕਬੂਤਰ ਨੂੰ ਹੈ ਨਾ ਚਿੱਤ 'ਚ ਵੱਜੀ ਵੀ ਬੁਖਾਰ ਹੋਊਗਾ ਚੜਿਆ ਕਬੂਤਰ ਦੀਆਂ ਲੱਤਾਂ ਖੜ ਗਈ ਇੱਕ ਲੱਤ ਖੜ ਗਈ ਕਬੂਤਰ ਦੀ ਜਦੋਂ ਮੈਂ ਕਿਹਾ ਵੀ ਕਬੂਤਰ ਨੂੰ ਬੁਖਾਰ ਹੈ ਬਈ ਬੁਖਾਰ ਦੀ ਦਵਾਈ ਲਿਆਂਦੀ ਪੂਰੀ ਟੋਪ ਦੀ ਬਣਾ ਕੇ ਵੱਧ ਗਿਆ ਐਂਟੀਬਾਇਟਿਕ ਅਤੇ ਪਾਊਡਰ ਪੂਡਰ ਹੈ ਨਾ ਆਹ ਸਭ ਤੋਂ ਬੈਸਟ ਦਵਾਈ ਹੈ ਬੁਖਾਰ ਦੀ ਭਰਾ ਆਪਣੇ ਪਹਿਲੇ ਇਲਾਜ ਕਰਦਿਆ ਕਰੋ ਹੈ ਨਾ ਅਤੇ ਇਦੂ ਪਹਿਲਾਂ ਵੀ ਇਹਦੇ ਭਰਾ ਨੂੰ ਇੱਕ ਵਾਰੀ ਬੁਖਾਰ ਚੜ੍ਹ ਗਿਆ ਸੀ ਉਹਦੇ ਪੱਲੇ ਰੋਕ ਗਏ ਸੀ ਪਹਿਲਾਂ 2 ਸਾਲਾਂ ਦੀ ਗੱਲ ਆ ਉਹ 2-3 ਸਾਲਾਂ ਦੀ ਗੱਲ ਉਹਦੇ ਪੱਲੇ ਰੋਕ ਗਏ ਸੀ ਉਹ ਵੀ ਆਹ ਦਵਾਈ ਨੇ ਸੈੱਟ ਕਰਤਾ ਹੀ ਆ ਵਾ ਅਤੇ ਆਹ ਬਈ ਸਾਨੂੰ ਟ੍ਰੀਟਮੈਂਟ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਇਹ ਪੁੱਤਰ ਨੇ ਯਾਰ ਹੈ ਨਾ ਐਵੇਂ ਕਿਉਂ ਕੱਪ ਮਰੀ ਹੈ ਕਿਸੇ ਨੂੰ ਵੀ ਦਵਾਈ ਚੱਲੀ ਗਈ ਇਹੋ ਜਿਹੀ ਕੋਈ ਗੱਲ ਨਹੀਂ ਪਹਿਲਾਂ ਵੀ ਦਿੱਤੀ ਹੈ ਪਾਵਰ ਜੈੱਲ ਵੀ ਦਿੱਤੀ ਹੈ ਠੀਕ ਆ ਦੂਜੇ ਐਂਟੀਬਾਇਟਿਕ ਵੀ ਦੇ ਗਏ ਹਾਂ ਹੈ ਨਾ ਪਾਣੀ ਵੀ ਦੂਜਾ ਪਿਆ ਇਹਨੂੰ ਆਪਾਂ ਪਰ ਯਾਰ ਨਹੀਂ ਮਾੜੀ ਹੈ ਕਿਸਮਤ ਚਲੋ ਕੋਈ ਨਾ ਬਈ ਬਹੁਤ ਜ਼ਿਆਦਾ ਚੰਗਾ ਸੀਗਾ ਯਾਰ ਜਿਹੜਾ ਗੁਲਾਬੀ ਫੂੰਜੇ ਵਾਲਾ ਸ਼ਾਖ ਆ ਬਈ ਆਪਣਾ ਸਾਨੂੰ ਪਤਾ ਕਿਹੜਾ ਬਾਜਕ ਭੱਜ ਗਿਆ ਸੀ ਅਤੇ ਕਿਹੜਾ ਚੰਨੂ ਜਾਵੜਿਆ ਸੀਗਾ ਘਰ ਉੱਡਦਾ ਵੀ ਰਿਹਾ ਆਪਣੇ ਕੋਲ ਉਹਦਾ ਭਰਾ ਹੈ ਬਈ ਸਕਾ ਭਰਾ ਹੈ ਜਵਾਂ ਉਹਦਾ ਜਵਾਨ ਹੈ ਨਾ ਰੁਪਈਏ ਨੂੰ ਰੁਪਈਆ ਉਹਦਾ ਭਰਾ ਇਹ ਜਵਾਂ ਮਰ ਗਿਆ ਭੈਣ ਚੋਂ ਉਹਦਾ
ਵੱਡੇ ਸ਼ਾਹ ਅੱਖੇ ਦਾ। ਬਸ ਠੀਕ ਆ ਬਾਬੇ ਹੁਣ ਯਾਰ, ਕੋਈ ਸਾਨੂੰ ਆਪਦੇ ਵੱਲੋਂ ਤਾਂ ਕੋਈ ਕਮੀ ਪੇਸ਼ੀ ਲੱਗਦੀ ਨਹੀਂ ਯਾਰ। ਮੈਂ ਸਹੀ ਦੱਸਾਂ ਨਾ, ਮੈਂ ਆਪਦਾ ਵੀ ਨਹੀਂ ਆਪਦਾ ਵੀ ਨਹੀਂ ਉਹਨਾਂ ਧਿਆਨ ਰੱਖਦਾ ਹੈ ਨਾ। ਆਪ ਮੇਰੀ ਤੁਹਾਨੂੰ ਪਤਾ ਹੀ ਮੇਰੀ ਹਾਲਤ ਕੀ ਹੁੰਦੀ ਹੈ, ਠੀਕ ਹੈ। ਪਹਿਲਾਂ ਆਪਾਂ ਇਹਨਾਂ ਦਾ ਕਰਨਾ ਹੁੰਦਾ ਕਬੂਤਰਾਂ ਦਾ, ਇੰਨੀ ਸਾਂਭ ਸੰਭਾਲ ਤੋਂ ਬਾਅਦ ਵੀ ਯਾਰ ਜੇ ਚੰਗੇ ਭਲੇ ਕਬੂਤਰ ਮਰੀ ਜਾਣ ਹੈ ਨਾ, ਫਿਰ ਇਹਨੂੰ ਆਪਾਂ ਕਿਸਮਤ ਹੀ ਫੁੱਦੂ ਆਖਾਂਗੇ ਜਾਂ ਕੋਈ ਚੰਗੇ ਮਾੜੇ ਕਰਮ ਆਖ ਸਕਦੇ ਹਾਂ। ਬਸ ਫਿਰ ਹੋਰ ਤਾਂ ਦੁੱਧ ਕੀ ਆ। ਚਲੋ ਠੀਕ ਆ ਬਾਬੇ ਯਾਰ, ਓਕੇ ਆ, ਕੋਈ ਗੱਲ ਨਹੀਂ। ਉਹ ਕਬੂਤਰੀ ਲਾਈ ਸੀ, ਇਹਦੇ ਨਾਲ ਤੁਹਾਨੂੰ ਪਤਾ ਹੀ ਆਪਾਂ ਤੁਹਾਨੂੰ ਦਿਖਾਈ ਹੋਊਗੀ ਯਾਰ, ਹੈ ਨਾ। ਨਹੀਂ ਤਾਂ ਦੇਖ ਲਓ ਆਹ ਵਾਲੀ, ਠੀਕ ਹੈ। ਬਸ ਇਕੱਲੀ ਰਹੀ ਜੀ ਵਿਚਾਰੀ। ਚਲੋ ਕੋਈ ਗੱਲ ਨਹੀਂ, ਇਹਨੂੰ ਛੱਡ ਦਿਆਂਗੇ ਯਾਰ, ਖੁੱਡੇ ਛੱਡ ਦਿਆਂਗੇ ਇਹਨੂੰ ਵਿਚਾਰੀ ਨੂੰ। ਕੁਛ ਨਹੀਂ ਹੁੰਦਾ, ਇਹਦੀ ਜੋੜੀ ਫਿਰ ਲਾ ਦੋ ਦੇਵਾਂਗੇ। ਹੁਣ ਤਾਂ ਬਸ ਲੱਗਣੀ ਪਵੇ, ਹੁਣ ਤਾਂ ਆਹ ਸਿਰੇ ਚੜ੍ਹ ਜਾਣ ਮੈਨੂੰ ਇੰਨਾ ਹੀ ਬਹੁਤ ਆ। ਚਲੋ ਬਈ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਕਿਸੇ ਨਾਲ ਯਾਰ, ਹੈ ਨਾ। ਅਤੇ ਆਹ ਦਵਾਈ ਬਾਬੇ, ਉਹ ਪ੍ਰੋਪਰ ਇਹੀ ਦਵਾਈ ਹੈ, ਸਾਨੂੰ ਤਾਂ ਦਵਾਈ ਦੇਣ ਦਾ ਮੌਕਾ ਹੀ ਨਹੀਂ ਦਿੱਤਾ ਕਬੂਤਰ ਨੇ। ਇੱਕ ਵਾਰੀ ਦਵਾਈ ਦੇਣ ਦਾ ਮੌਕਾ ਤਾਂ ਦੇ ਦਿੰਦਾ ਨਾ ਕਬੂਤਰ, ਉਦੋਂ ਬਾਅਦ ਤਾਂ ਹੱਲ ਵੀ ਹੋ ਜਾਂਦਾ। ਸਾਨੂੰ ਤਾਂ ਦਵਾਈ ਦਿੱਤੀ ਨਹੀਂ ਗਈ, ਤਾਂ ਬਸ ਇਕੱਲੀ ਦਵਾਈ ਬਣਾ ਕੇ ਹੀ ਰੱਖਦੇ ਰਹੇ। ਦਵਾਈ ਬਣੀ, ਮੈਂ ਤਾਂ ਲਿਆਂਦੀ ਸੀ ਮੈਡੀਕਲ ਤੋਂ ਜਾ ਕੇ, ਹੈ ਨਾ। ਅਸੀਂ ਨਾਲ ਦੇ ਨਾਲ ਲੈ ਆਉਂਦੇ ਹੁੰਦੇ ਯਾਰ, ਕੋਈ ਚੱਕਰ ਨਹੀਂ, ਪੈਸੇ ਪੂਸੇ ਕਦੇ ਨਹੀਂ ਸੋਚਿਆ। ਜਿੰਨੀ ਮੈਡੀਸਨ ਲੱਗੂ ਕਬੂਤਰਾਂ 'ਤੇ, ਜਿੰਨਾ ਖਰਚ ਆਊਗਾ ਨਾ, ਆਪਾਂ ਕਦੇ ਸੋਚ ਕੇ ਨਹੀਂ ਚੱਲੇ। ਭਾਵੇਂ ਮੈਨੂੰ ਫੜ ਫੜਾ ਕੇ ਲਿਆਉਣੇ ਪੈਣ ਕਿਸੇ ਤੋਂ, ਜਾਂ ਆਪਦੇ ਕੋਲ ਨਾ ਵੀ ਹੋਣ ਤਾਂ, ਪਰ ਇਹਨਾਂ ਨੂੰ ਆਪਾਂ ਕੋਈ ਅਚਾਣੀ ਆਉਣ ਦਿੱਤੀ ਅੱਜ ਤੱਕ। ਆਪਾਂ ਦੇ ਔਖੇ ਹੋੜ ਗਏ, ਠੀਕ ਹੈਗੇ ਨੇ, ਆਪਦੇ ਬਾਰੇ ਜਮਾਂ ਨਹੀਂ ਸੋਚਦਾ। ਆਪਦੇ ਬਾਰੇ ਆਹ ਦੇਖੋ, ਤੁਹਾਡੇ ਸਾਹਮਣੇ ਆਹ ਦੇਖੋ, ਆਹ ਕਿੱਦਾਂ ਦੀ ਚੱਪਲ, ਟੁੱਟੀਆਂ ਚੱਪਲਾਂ ਪਾਈ ਫਿਰਦਾ, ਠੀਕ ਆ। ਮੈਥੋਂ ਆਏ ਨਹੀਂ ਪੈਸੇ, ਹੈ ਨਹੀਂ, ਚੱਪਲਾਂ ਲੈਣ ਦਾ ਟਾਈਮ ਹੀ ਲੱਗਿਆ, ਇੰਨਾ ਟਾਈਮ ਹੀ ਹੈ ਨਹੀਂ ਬਾਬੇ ਆਪਣੇ ਕੋਲ, ਇਹਨਾਂ 'ਚ ਉਲਝੇ ਫਿਰਦੇ ਹਾਂ। ਅਤੇ ਇਹ ਕਬੂਤਰ ਬਈ ਬਿਮਾਰ ਹੋਇਆ ਸੀਗਾ ਆਪਣਾ, ਲਗਭਗ ਜਿਵੇਂ ਪਰਸੋਂ ਬਿਮਾਰ ਹੋਇਆ ਹੋਵੇ ਕਬੂਤਰ, ਠੀਕ ਹੈ। ਪਰਸੋਂ ਕਬੂਤਰ ਨੇ ਦਾਣੇ ਦੂਣੇ ਖਾਧੇ ਆ, ਪਾਣੀ ਪੀਤਾ, ਅਤੇ ਬਸ ਦਾਣਾ ਪਾਣੀ ਖਾ ਕੇ ਇੱਕ ਥਾਂ 'ਤੇ ਖੜ ਗਿਆ ਪਰਸੋਂ, ਹੈ ਨਾ। ਪਰਸੋਂ ਬਿਮਾਰ ਹੋਇਆ ਹੋਵੇ, ਅਤੇ ਪਰਸੋਂ ਆਪਾਂ ਹੱਥ ਨੇ ਚੱਕ ਕੇ ਅੰਦਰ ਲਿਆਂਦਾ। ਕੱਲ੍ਹ ਦਾ ਦਿਨ ਟੱਪਿਆ, ਹੈ ਨਾ। ਕੱਲ੍ਹ ਵੀ ਵੈਸੇ ਤਾਂ ਮੈਡੀਸਨ ਨਹੀਂ ਬੰਦ ਕੀਤੀ, ਮੈਡੀਸਨ ਆਪਾਂ ਦੇ ਹੀ ਗਏ ਹਾਂ ਮਾੜੀ ਮੋਟੀ, ਹੈ ਨਾ, ਜਿਹੜੀ ਕੋਈ ਐਂਟੀਬਾਇਟਿਕ ਜਾਂ ਕੁਛ ਵੀ ਜਾਂ ਪਾਵਰ ਜੈੱਲ ਵਗੈਰਾ, ਹੈ ਨਾ। ਕੱਲ੍ਹ ਸਾਨੂੰ ਵੀ ਹੈ ਨਾ ਕਨਫਰਮ ਹੋਇਆ ਵੀ ਇਹਨੂੰ ਬੁਖਾਰ ਹੈ, ਫੀਵਰ ਹੈ ਕਬੂਤਰ ਨੂੰ। ਅਤੇ ਕੱਲ੍ਹ ਦਾ ਦਿਨ ਟੱਪਿਆ, ਅੱਜ ਸੁਬਹ ਆਪਾਂ ਦਵਾਈ ਲਿਆਂਦੀ, ਦਵਾਈ ਲਿਆ ਕੇ ਦੇ ਤੀ, ਠੀਕ ਹੈ। ਵੈਸੇ ਚਲੋ ਵੀਡੀਓ ਮੈਂ ਅਗਲੇ ਦਿਨ ਰਿਕਾਰਡ ਕਰ ਰਿਹਾ, ਆਪਾਂ ਪਿਛਲੇ ਦਿਨ ਦੀ ਗੱਲ ਕਰੀ ਜਾਂਦੇ ਹਾਂ। ਪੌਦੂ ਬਾਅਦ 'ਚ ਮੰਨ ਕੇ ਲਓ ਪਹਿਲਾ ਦੂਜਾ ਤੀਜੇ ਦਿਨ ਆਪਾਂ ਦਵਾਈ ਲਿਆ ਕੇ ਦੇ ਤੀ, ਮਤਲਬ ਦਵਾਈ ਲਿਆਂਦੀ, ਬਣਾ ਵਾਲੀ ਸਾਰਾ ਕੁਛ ਕਰ ਲਿਆ, ਹਜੇ ਦੇਣ ਹੀ ਲੱਗੇ ਸੀ ਕਬੂਤਰ, ਹੱਥਾਂ 'ਚ ਹੀ ਮਰ ਗਿਆ ਬਈ ਆਪਣੇ, ਠੀਕ ਹੈ। ਚਲੋ ਵੀ ਮੈਂ ਇਹ ਐਂ ਕਹਿਣ ਨੂੰ ਦੂਰੀ ਵਾਲੀ ਵੀਡੀਓ ਰਿਕਾਰਡ ਕੀਤੀ ਆ, ਹੈ ਨਾ, ਵੀ ਤੁਸੀਂ ਮਤਲਬ ਇਹ ਅਣਗਹਿਲੀ ਨਾ ਕਰਿਆ ਕਰੋ। ਜਦੋਂ ਕਬੂਤਰ ਦਾ ਪਤਾ ਲੱਗ ਜੇ, ਕਬੂਤਰ ਨਾ ਚੰਗਾ ਭਲਾ ਕਬੂਤਰ, ਇੱਕ ਹੁੰਦਾ ਕਬੂਤਰ ਥੱਲੋਂ ਸੁੱਕੂ, ਹੌਲੀ ਹੌਲੀ ਦਿਨ ਲੱਗਦਾ ਕਬੂਤਰ ਨੂੰ ਥੱਲੋਂ ਸੁੱਕਦਾ, ਹੱਡੀ ਸੁੱਕਦੀ ਹੈ, ਕਬੂਤਰ ਹੌਲੀ ਹੌਲੀ ਬਿਮਾਰ ਹੁੰਦਾ। ਇਹ ਕਬੂਤਰ ਥੱਲੋਂ ਪੂਰਾ ਲਾਲ ਪਿਆ ਸੀ, ਹੱਡੀ ਉਹਦੀ ਮਾਸ ਸੀ ਜਿੰਨਾ ਪੂਰਾ ਵੇਟ ਸੀ ਕਬੂਤਰ ਦਾ। ਅਤੇ ਅਚਾਨਕ ਜਦੋਂ ਕਬੂਤਰ ਕੋਈ ਬਿਮਾਰ ਹੋ ਜੇ, ਅਚਾਨਕ ਤੁਰਿਆ ਫਿਰਦਾ ਬਿਮਾਰ ਹੋ ਜੇ, ਦਾਣੇ ਦੂਣੇ ਖਾ ਕੇ, ਪਾਣੀ ਖਾ ਕੇ ਪੀ ਕੇ, ਅਤੇ ਉਦੋਂ ਬਾਅਦ ਸਮਝ ਜੇ ਵੀ ਮੰਨ ਕੇ ਚਲੋ ਫੀਵਰ ਹੋ ਗਿਆ ਕਬੂਤਰ ਨੂੰ, ਹੌਲੀ ਹੌਲੀ ਕਬੂਤਰ ਰੁਕ ਜੂਗਾ। ਜਾਂ ਤਾਂ ਕਬੂਤਰ ਦੇ ਪੱਲੇ ਖੜ੍ਹ ਜਾਣਗੇ ਬੁਖਾਰ ਕਰਕੇ, ਜਾਂ ਕਬੂਤਰ ਦੀਆਂ ਲੱਤਾਂ ਖੜ੍ਹ ਜਾਣਗੀਆਂ, ਨਹੀਂ ਬਸ ਇਕੱਲਾ ਪਾਣੀ ਪੀਊਗਾ ਕਬੂਤਰ, ਠੀਕ ਹੈ। ਪਾਣੀ ਪੀਊਗਾ, ਦਾਣੇ ਨਹੀਂ ਖਾਂਦਾ, ਪਾਣੀ ਨੂੰ ਭਾਜ ਭਾਜ ਕੇ ਜਾਊਗਾ ਬੁਖਾਰ ਵਾਲਾ ਕਬੂਤਰ। ਉਸ ਤੋਂ ਬਾਅਦ ਇਹ ਦਵਾਈ ਲਿਆ ਕੇ, ਸਾਨੂੰ ਤਾਂ ਵੀ ਦੇਣ ਦਾ ਮੌਕਾ ਹੀ ਨਹੀਂ ਮਿਲਿਆ, ਜੇ ਦਵਾਈ ਕੱਲ੍ਹ ਹੀ ਪਰਸੋਂ ਹੀ ਲਿਆ ਕੇ ਦੇ ਦਿੰਦੇ ਤਾਂ ਕਬੂਤਰ ਸੈੱਟ ਹੋ ਜਾਂਦਾ, ਹੈ ਨਾ। ਤਾਂ ਕਰਕੇ ਅਤੇ ਇਹ ਦਵਾਈ ਮਤਲਬ ਪੂਰਾ ਪੱਕਾ ਇਲਾਜ ਆ ਬੁਖਾਰ ਦਾ, ਫੀਵਰ ਦਾ, ਸਾਨੂੰ ਲੱਛਣ ਵੀ ਦੱਸਤੇ, ਇਲਾਜ ਵੀ ਦੱਸਤਾ। ਅਤੇ ਆਪਾਂ ਨੂੰ ਹੁਣ ਤੁਸੀਂ ਐਂ ਆਖੋਗੇ ਜੇ ਇੰਨਾ ਹੀ ਤੈਨੂੰ ਪਤਾ ਤਾਂ ਤੂੰ ਆਪਦਾ ਹੀ ਬਚਾ ਲੈਂਦਾ, ਹੈ ਨਾ ਬਈ। ਬਈ ਟ੍ਰੀਟਮੈਂਟ ਕਰਨ ਦਾ ਮੌਕਾ ਹੀ ਨਹੀਂ ਮਿਲਿਆ ਸਾਨੂੰ, ਇਹ ਦਵਾਈ ਤੁਹਾਡੇ ਸਾਹਮਣੇ ਲਿਆਂਦੀ, ਕੁੱਟ ਕੇ ਰੱਖੀ, ਦੇਣ ਦਾ ਮੌਕਾ ਹੀ ਨਹੀਂ ਮਿਲਿਆ। ਦਵਾਈ ਮਾੜੀ ਦਿੱਤੀ, ਦਿੱਤੀ ਕਿਹੜੀ ਯਾਰ, ਮਤਲਬ ਦਾ 1 ml ਗਈ ਹੋ ਅੰਦਰ ਬਸ, ਜਾਂ 2 ml ਗਈ ਹੋਊਗੀ, ਉਹ ਤਾਂ ਗਈ ਨਹੀਂ, ਅਸਲ ਮੈਂ ਬਾਹਰ ਹੀ ਕੱਢਤੀ, ਹੱਥਾਂ 'ਚ ਹੀ ਮਰ ਗਿਆ ਨਾਲ ਦੀ ਨਾਲ, ਠੀਕ ਆ ਬਾਬੇ। ਅਤੇ ਬਸ ਮੇਨ ਇਹੀ ਗੱਲ ਸੀ ਨਾ ਵੀ ਇਹੀ ਕਹਿਣ ਨੂੰ ਵੀਡੀਓ ਪਾਈ ਸੀ, ਤੁਹਾਨੂੰ ਆਪਾਂ ਸਿਮਟਮ ਦੱਸਦੇ ਵੀ ਕੀ ਹੁੰਦੇ ਆ ਬਿਮਾਰ, ਫੀਵਰ ਹੋਏ ਕਬੂਤਰ ਨੂੰ, ਅਤੇ ਉਦੋਂ ਬਾਅਦ ਆਹ ਇਲਾਜ ਤੁਰੰਤ ਲਿਆ ਕੇ ਕਰ ਦਿਓਗੇ ਤਾਂ ਕਬੂਤਰ ਤੁਹਾਡਾ ਬਚ ਜੂਗਾ, ਨਹੀਂ ਇਹ 2 ਦਿਨਾਂ 3 ਦਿਨਾਂ ਦੇ ਵਿੱਚ ਵੀ ਜੀ ਕਬੂਤਰ ਐਕਸਪਾਇਰ ਹੋ ਜਾਂਦਾ, ਹੈ ਨਾ ਬਈ। ਤਾਂ ਕਰਕੇ ਅਤੇ ਇਲਾਜ ਪੱਕਾ, ਪਹਿਲਾਂ ਕੀਤਾ ਹੋਇਆ ਆਪਾਂ, ਬਸ ਹੁਣ ਥੋੜ੍ਹਾ ਜਿਹਾ ਲੇਟ ਰਹਿ ਗਏ। ਪਰ ਇਹ ਕਬੂਤਰ ਵੀ ਜ਼ਿਆਦਾ ਛੇਤੀ ਮਰ ਗਿਆ ਯਾਰ, ਪਹਿਲਾਂ ਇਹਦੇ ਭਰਾ ਦੇ ਪੱਲੇ ਖੜ ਗਏ ਸੀਗੇ ਬੁਖਾਰ ਕਰਕੇ, ਪੱਲੇ ਮਾਰਨੋਂ ਖੜ ਗਿਆ, ਅਤੇ ਮੁੜ ਕੇ ਜਦੋਂ ਇਹ ਦਵਾਈ ਲਿਆ ਕੇ ਦਿੱਤੀ 3-4 ਦਿਨਾਂ ਹੀ ਸੈੱਟ ਹੋ ਕਬੂਤਰ, ਪੱਲੇ 'ਚ ਲਾ ਗਿਆ ਕਬੂਤਰ, ਵਧੀਆ ਓਕੇ ਹੋ ਗਿਆ, ਹੈ ਨਾ, ਜਾਣ ਪਈ ਕਬੂਤਰ ਅੰਦਰ। ਅਤੇ ਚਲੋ ਠੀਕ ਆ ਬਈ, ਬਸ ਓਕੇ, ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਹੋਇਆ ਬਹੁਤ ਮਾੜਾ ਬਈ, ਵੱਡਾ ਕਬੂਤਰ ਹੀ ਸੀਗਾ ਮੇਨ, ਹੈ ਨਾ। ਅਤੇ
ਬਾਏ ਬਾਏ ਸਾਰੇ ਵੀਰਾਂ।